भगत सूरदास साध संगत जी, ਇਹਦਾ नाम दिल मंगल सी। ਇਹ ब्राह्मण सी ਅਤੇ ਇਹਦਾ ਸੁਭਾਅ ਇਹੋ ਜਿਹਾ ਸੀ। ਨਦੀ ਦੇ ਕਿਨਾਰੇ ਤੇ ਇੱਕ ਸ਼ਿਵ ਦੁਆਰਾ ਠਾਕਰ ਦੁਆਰਾ ਸੀ। ਉਹ ਠਾਕਰ ਦੁਆਰੇ 'ਚ ਪੂਜਾ ਠਾਕਰਾਂ ਦੀ ਰੋਜ਼ ਕਰਿਆ ਕਰੇ। ਤੇ ਇਸ ਪ੍ਰਕਾਰ ਪੂਜਾ ਕਰਦੇ ਕਰਦੇ ਦਾ ਨੌਜਵਾਨ ਇਹ ਸੀਗਾ। ਇੱਕ ਦਿਨ ਨਦੀ ਤੋਂ ਪਾਰ ਜਦੋਂ ਵੇਖਿਆ, ਉੱਥੇ ਬੇਸਵਾਰੀ ਅਟਾਰੀ ਪਾਈ ਹੋਈ ਹੈ ਨਦੀ ਤੋਂ ਪਾਰ। ਉਹਦਾ ਰੂਪ ਵੇਖ ਕੇ ਇਹਦਾ ਚਿੱਤ ਮੋਹਿਆ ਗਿਆ। ਰੋਜ਼ ਹੀ ਪੂਜਾ ਠਾਕਰਾਂ ਦੀ ਕਰਨ ਦੇ ਬਹਾਨੇ ਆਇਆ ਕਰੇ ਤੇ ਉਹ ਬੇਸਵਾਲ ਵੇਖਦਾ ਰਿਹਾ ਕਰੇ, ਜਿੰਨਾ ਚਿਰ ਉੱਥੇ ਬੈਠੀ ਰਿਹਾ ਕਰੇ। ਇਸ ਤਰ੍ਹਾਂ ਇਹਨੂੰ ਬਹੁਤ ਪ੍ਰੇਮ ਲੱਗ ਗਿਆ। ਇਹ ਪ੍ਰੇਮ ਲੱਗਣ ਤੋਂ ਸਾਧ ਸੰਗਤ ਜੀ, ਇੱਕ ਦਿਨ ਦੀ ਗੱਲ ਸੀ। ਬੇਸਵਾ ਜਿਹੜੀ ਸੀ ਉਹ ਬਰਖਾ ਦੀਆਂ ਘਟਾਂ ਬਹੁਤ ਆਈਆਂ, ਨਾ ਆਈ, ਬਾਹਰ ਨਾ ਚਵਾਰੇ ਤੋਂ ਨਿਕਲੀ। ਉਸ ਦਿਨ ਇਹ ਬਾਹਲਾ ਵਿਆਕੁਲ ਹੋ ਗਿਆ। ਰਾਤ ਪੈ ਗਈ ਤੱਕਦੇ ਤੱਕ ਨੂੰ ਨਾ ਉਹ ਬਾਹਰ ਨਿਕਲੀ। ਫਿਰ ਉਸ ਵਕਤ ਸਾਧ ਸੰਗਤ ਜੀ ਬੇਸਵਾ ਨੂੰ ਮਿਲਣ ਵਾਸਤੇ ਆਪ ਗਿਆ। ਜੋ ਮਿਲਣ ਵਾਸਤੇ ਨਦੀ ਤੇ ਕਿਨਾਰੇ ਤੇ ਗਿਆ, ਬੜੀ ਨਦੀ ਠਾਠਾ ਮਾਰਦੀ ਹੈ। ਉਹ ਨਦੀ ਦੇ ਵਿੱਚ ਬਾਹਲੀ ਭਿਆਨਕ ਉਸ ਵੇਲੇ ਸਾਧ ਸੰਗਤ ਜੀ ਘਟਾਂ ਕਾਲੀਆਂ ਸੀ ਤੇ ਹਨੇਰੀ ਰਾਤ ਸੀ। ਛਾਪਿਆਂ ਦੇ ਚੜੀ ਹੋਈ ਇੱਕ ਸਾਧ ਸੰਗਤ ਜੀ ਲੋਥ ਪਈ ਸੀ। ਉਸ ਲੋਥ ਨੂੰ ਇਹ ਸਮਝਿਆ ਮੇਰੇ ਵਾਸਤੇ ਤੁਲਾ ਭੇਜਿਆ। ਉਸ ਦੇ ਉੱਤੇ ਬੈਠ ਗਿਆ। ਬਹਿ ਕੇ ਜਦੋਂ ਪਾਰ ਹੋਇਆ, ਇਹਨੂੰ ਪਤਾ ਨਹੀਂ ਉਸ ਕਿਨਾਰੇ ਨਾਲ ਘੜਿਆ ਕੇ ਅੱਗੇ ਫਿਰ ਉਹ ਹਵੇਲੀ ਦੇ ਲਾਲੇ ਫਿਰਿਆ ਤੇ ਬੇਸਵਾ ਦਾ ਬਾਰੜ ਆਇਆ ਸੀ। ਸਾਰੇ ਬਾਰ ਬੰਦ ਸੀ। ਇੱਕ ਬੜਾ ਭਾਰੀ ਅਸਰਾਲ ਸੱਪ ਸੀ। ਉਹਦੇ ਪਨਾਲੇ ਦੇ ਵਿੱਚ ਥੱਲੇ ਨੂੰ ਲਮਕਦਾ ਸੀ। ਉਹ ਚਵਾਰੇ, ਉਹਦੇ ਚਵਾਰੇ ਵੱਲ ਨੂੰ ਉਸ ਸੱਪ ਦਾ ਬਹੀਣ ਦੇ ਵਿੱਚ ਜਿੱਥੋਂ ਪਾਣੀ ਨਿਕਲਦਾ ਉੱਥੇ ਉਹਦਾ ਸਿਰੀ ਸੀ। ਅਸਰਾਲ ਸੱਪ ਜਿਹੜੇ ਹੁੰਦੇ ਆ ਸਿਰ ਦੇ ਜ਼ੋਰ ਨਾਲ ਕਾਫੀ ਬੋਝ ਸਹਾਰ ਲੈਂਦੇ ਆ। ਉਹ ਲਮਕਦਾ ਵੇਖ ਕੇ ਇਹਨੇ ਕਿਹਾ ਮੇਰੇ ਵਾਸਤੇ ਖਨੀ ਰੱਸਾ ਭੇਜਿਆ। ਉਸ ਕਮੰਦ ਨੂੰ ਹੱਥ ਪਾ ਕੇ ਸਾਧ ਸੰਗਤ ਜੀ ਉੱਤੇ ਜਦੋਂ ਚੜ੍ਹਿਆ, ਉੱਤੇ ਚੜ੍ਹੇ ਤਾਂ ਖੜਕਾ ਹੋਇਆ ਪਾਣੀ ਦਾ। ਉਸ ਨੂੰ ਪੁੱਛਿਆ ਤੂੰ ਕੌਣ ਹੈ? ਇਹ ਕਹਿਣ ਲੱਗਾ ਮੈਂ ਹਰੋਜ਼ ਤੇਰੇ ਦਰਸ਼ਨ ਦਾ ਚਾਹਵਾਨ। ਅੱਜ ਤੂੰ ਨਿਕਲੀ ਨਹੀਂ ਬਾਹਰ ਤੇ ਮੈਂ ਤੇਰੇ ਦਰਸ਼ਨਾਂ ਤੋਂ ਬਿਨਾਂ ਵਿਆਕੁਲ ਹੋ ਗਿਆ। ਕਹਿਣ ਲੱਗੀ ਤੂੰ ਕਿਵੇਂ ਆ ਗਿਆ ਕਿ ਤੈਂ ਮੇਰੇ ਵਾਸਤੇ ਰੱਸਾ ਲਮਕਾਇਆ ਸੀ? ਜਦੋਂ ਬੇਸਵਾ ਨੇ ਕਿਹਾ, ਦੇਖਿਆ ਕਿ ਰੱਸਾ ਕਿੱਥੇ ਲਮਕਾਇਆ ਹੈ, ਉਸ ਵੇਲੇ ਹੁਣ ਦੀਵਾ ਲੈ ਕੇ ਵੇਖਿਆ ਤਾਂ ਬੜਾ ਭਾਰੀ ਸੱਪ ਅਸਰਾਲ ਲਮਕਦਾ ਪਨਾਲੇ ਵਿੱਚ। ਕਹਿਣ ਲੱਗੀ ਓਹੋ ਪੁਰਖਾ, ਮੇਰੇ ਭੈੜੇ ਸਰੀਰ ਵਾਸਤੇ ਤੈਨੂੰ ਅਸਰਾਲਾਂ ਨਹੀਂ ਪ੍ਰਤੀਤ ਹੋਈਆਂ, ਇਹ ਰੱਸਾ ਪ੍ਰਤੀਤ ਹੋਇਆ ਹੈ। ਜੇ ਤੂੰ ਪਰਮੇਸ਼ਰ ਨਾਲ ਇੰਨਾ ਪਿਆਰ ਪਾ ਲੈਂਦਾ ਤੂੰ ਮੁਕਤ ਹੋ ਜਾਂਦਾ। ਮੈਂ ਤਾਂ ਹੁਣ ਇਹ ਬੇਸਵਾ ਦਾ ਪੇਸ਼ਾ ਛੱਡ ਦਿੰਦੀ ਹੈ ਤੇ ਤੈਂ ਇੰਨਾ ਮੇਰੇ ਸਰੀਰ ਪਿੱਛੇ ਹੱਡ ਚੰਮ ਪਿੱਛੇ ਪਿਆਰ ਕੀਤਾ, ਮੈਂ ਤਾਂ ਪਰਮੇਸ਼ਰ ਦੀ ਬੰਦਗੀ ਕਰੂੰ। ਚੱਲ ਮੈਂ ਦੇਖਾਂ ਤੁਲਾ ਤੇਰੇ ਵਾਸਤੇ ਕਿਹੜਾ ਭੇਜਿਆ ਸੀ। ਜਦੋਂ ਵੇਖਿਆ ਮੁਰਦਾ ਛਾਪਿਆਂ 'ਚ ਅੜਿਆ ਵੇਖਿਆ, ਹੈਰਾਨ ਹੋ ਗਈ। ਕਹਿੰਦੇ ਉਹ ਤੈਨੂੰ ਮੋਝ ਪਏ, ਇਹਨੂੰ ਮੁਰਦਾ ਨਹੀਂ ਪ੍ਰਤੀਤ ਹੋਇਆ, ਮੁਰਦੇ ਦੇ ਉੱਤੋਂ ਦੀ ਮਰੇ ਦੇ ਉੱਤੋਂ ਦੀ ਤੂੰ ਆਇਆ ਹੈ। ਉਸ ਵੇਲੇ ਬੇਸਵਾ ਦਾ ਪੇਸ਼ਾ ਛੱਡ ਕੇ ਬਣ ਚਲੀ ਗਈ। ਇਹ ਵੀ ਜੀ ਭਿਆਣੇ ਦਾ ਕੱਚਾ ਚਿੱਤ ਸੀ। ਇਹ ਵੀ ਤੁਰ ਪਿਆ। ਤੁਰ ਕੇ ਸਾਧ ਸੰਗਤ ਜੀ ਇਸ ਪ੍ਰਕਾਰ ਬਣ 'ਚ ਹੀ ਜਾ ਬੈਠਾ, ਅੱਖਾਂ ਮੀਚ ਕੇ ਬਹਿ ਰਿਹਾ ਕਰੇ। ਸ਼ਾਹੂਕਾਰ ਇੱਕ ਨੇ ਸੋਚਿਆ ਕਿ ਇਹ ਕੋਈ ਮਹਾਤਮਾ ਬੈਠੇ ਹੈ, ਇੱਕ ਅੰਨ ਮੰਗਣ ਨਹੀਂ ਜਾਂਦੇ ਸ਼ਹਿਰ ਵਿੱਚ, ਇਹਨਾਂ ਨੂੰ ਪ੍ਰਸ਼ਾਦ ਮੈਂ ਦੇ ਆਇਆ ਕਰਾਂ। ਉਹ ਪ੍ਰਸਾਦਾ ਲੈ ਕੇ ਚਲਿਆ ਜਾਇਆ ਕਰੇ, ਅੱਖਾਂ ਮੀਟੀ ਬੈਠੇ ਤੋਂ ਰੱਖਿਆ ਕਰੇ। ਜਦੋਂ ਝਾਕਿਆ ਕਰੇ ਪ੍ਰਸ਼ਾਦਾ ਅੱਗੇ ਪਿਆ ਖਾ ਲਿਆ ਕਰੇ। ਇਸ ਪ੍ਰਕਾਰ ਪਰਮੇਸ਼ਰ ਦੇ ਚਿੰਤਨ ਕਰਨ ਵਿੱਚ ਲੱਗ ਗਿਆ। ਇੱਕ ਮਹਾਤਮਾ ਨੇ ਇਹਨੂੰ ਨਾਮ ਦਾ ਉਪਦੇਸ਼ ਦੇ ਦਿੱਤਾ। ਇਉਂ ਕਰਦਾ ਰਿਹਾ ਪਰ ਚਿੱਤ ਵਿਸ਼ੇ ਦੀ ਵਾਸ਼ਨਾ ਨਾ ਮਿਟੀ, ਚਿੱਤ 'ਚ ਵਾਸ਼ਨਾ ਬਣੀ ਰਹੀ। ਇਸੇ ਪ੍ਰਕਾਰ ਕੁਝ ਸਮਾਂ ਗੁਜ਼ਰਿਆ। ਉਹ ਸ਼ਾਹੂਕਾਰ ਦੇ ਘਰੋਂ ਰੋਟੀ ਆਉਂਦੀ ਨਹੀਂ ਤੇ ਬਣ 'ਚ ਹੀ ਬੈਠਾ ਰਿਹਾ ਕਰੇ। ਇੱਕ ਦਿਨ ਦੀ ਗੱਲ ਹੈ, ਸ਼ਾਹੂਕਾਰ ਨੂੰ ਕੰਮ ਸੀ। ਸ਼ਾਹੂਕਾਰ ਨੇ ਕਹਿੰਦੀ ਜਿਨ੍ਹਾਂ ਦਾ ਪ੍ਰਸ਼ਾਦਾ ਲੈ ਕੇ ਜਾਣਾ ਮੈਂ ਵੀ ਉਹਨੇ ਦਰਸ਼ਨ ਕਰਿਆ ਵਾਂ। ਇਹ ਪ੍ਰਸਾਦਾ ਲੈ ਕੇ ਆਈ। ਉਦੋਂ ਅੱਖਾਂ ਖੋਲ੍ਹੀ ਬੈਠਾ ਸੀ ਸੁਤੇ। ਜਦੋਂ ਅੱਖਾਂ ਖੋਲ੍ਹੀ ਬੈਠਾ ਸੀ ਉਸ ਵਕਤ ਪ੍ਰਸ਼ਾਦਾ ਲਿਆ ਛਕ, ਉਹ ਸ਼ਾਹੂਕਾਰ ਦੀ ਰੂਪ ਦੇ ਉੱਤੇ ਡੋਲ ਗਿਆ। ਇਹਦਾ ਚਿੱਤ ਡੋਲ ਕੇ ਮਗਰ ਹੀ ਉਹ ਸ਼ਾਹੂਕਾਰ ਦੇ ਘਰ ਸ਼ਾਹੂਕਾਰਨੀ ਦੇ ਆ ਗਿਆ। ਜਦੋਂ ਆਇਆ ਸ਼ਾਹੂਕਾਰਨੀ ਨੇ ਜਾ ਕੇ ਦੱਸਿਆ, ਸ਼ਾਹੂਕਾਰ ਉਹ ਸਾਧ ਮਗਰ ਹੀ ਆ ਗਿਆ। ਕਹਿਣ ਲੱਗਾ ਕਿ ਚੱਲ ਉਹਦੀ ਸੇਵਾ ਕਰੀਏ। ਸ਼ਾਹੂਕਾਰ ਵੀ ਆਪ ਆ ਗਿਆ। ਆ ਕੇ ਮੰਜਾ ਡਾਹ ਦਿੱਤਾ, ਬਿਠਾ ਲਏ। ਕਹਿਣ ਲੱਗੇ ਮਹਾਰਾਜ ਸੇਵਾ ਦੱਸੋ। ਉਸ ਵੇਲੇ ਮਨ ਦੇ ਵਿੱਚ ਬਹੁਤ ਵਿਰਾਗ ਹੋ ਗਿਆ। ਕਹਿੰਦੇ ਮੈਂ ਬੜੀ ਗਲਤੀ ਕੀਤੀ ਹੈ। ਕਹਿਣ ਲੱਗੇ ਵੀ ਸੇਵਾ ਮੇਰੀ ਇਹ ਹੈ, ਲਾਲ ਤੋੜ ਕਰਕੇ ਮੈਨੂੰ ਲਿਆ ਦਿਓ। ਉਸ ਵੇਲੇ ਉਹ ਕਹਿ ਰਿਹਾ ਨਾ ਮਹਾਰਾਜ ਉਹ ਨਾ ਕਰੋ। ਨਹੀਂ, ਕਹਿੰਦੇ ਮੇਰੀ ਇਹ ਬੇਨਤੀ ਮੰਨੋ। ਅਖੀਰ ਉਹਨਾਂ ਨੂੰ ਇਹ ਸਾਧ ਦਾ ਬਚਨ ਮੰਨਣਾ ਪਿਆ। ਲਾਲ ਸੁਰਖ ਤੋੜ ਕਰਕੇ
ਅੱਗ ਦੇ ਨਾਲ ਇਹਨੂੰ ਦਿੱਤੇ, ਇਹਨਾਂ ਅੱਖਾਂ 'ਚ ਫੇਰ ਲਏ। ਕਹਿੰਦਾ ਇਹਨਾਂ ਅੱਖਾਂ ਦਾ ਕਸੂਰ ਹੈ, ਇਹਨੇ ਮੈਨੂੰ ਖਰਾਬ ਕੀਤਾ ਹੈ। ਇਉਂ ਇਹਦਾ ਨਾਂ ਉਦੋਂ ਤੋਂ ਬਿੱਲ ਮੰਗਲ ਸੀ, ਪਹਿਲਾ ਨਾਂ ਸੂਰਦਾਸ ਹੋ ਗਿਆ। ਫਿਰ ਅੱਖਾਂ ਇਹਦੀਆਂ ਜਦੋਂ ਠੀਕ ਹੋ ਗਈਆਂ, ਸ਼ਾਹੂਕਾਰ ਨੂੰ ਕਹਿੰਦਾ ਮੈਨੂੰ ਤਾਂ ਬਣ 'ਚ ਹੀ ਉੱਥੇ ਛੱਡਿਆ। ਉਹ ਬਣ ਜਦੋਂ ਛੱਡਿਆ ਇਹ ਕ੍ਰਿਸ਼ਨ ਭਗਵਾਨ ਦੀ ਉਪਾਸਨਾ ਕਰਿਆ ਕਰਦਾ ਸੀ। ਉਸ ਵਕਤ ਮਹਾਰਾਜ ਦੇ ਨਾਮ ਜਪਦਾ ਹੈ। ਜਪਦਿਆਂ ਜਪਦਿਆਂ ਸਾਧ ਸੰਗਤ ਜੀ ਇਸ ਨੂੰ ਅਤੀਸਾਰ ਲੱਗ ਗਏ। ਅਤੀਸਾਰ ਲੱਗਣ ਤੋਂ ਅੰਤਰਜਾਮੀ ਨੂੰ ਉਸ ਵੇਲੇ ਕੋਈ ਸੇਵਕ ਨਹੀਂ ਸੀ, ਹੋਰ ਆਪ ਹੀ ਇਹਦੇ ਸਾਰੇ ਸਰੀਰ ਦੀ ਸਫਾਈ ਕਰਿਆ ਕਰਨ। ਇਉਂ ਕੁਝ ਸਮਾਂ ਗੁਜ਼ਰ ਗਿਆ, ਅਤੀਸਾਰ ਤਾਂ ਹਟ ਗਏ। ਫਿਰ ਇਸ ਨੇ ਇੱਕ ਦਿਨ ਬੇਨਤੀ ਕੀਤੀ ਕਿ ਤੁਸੀਂ ਕੌਣ ਹੋ ਜਿਹੜੇ ਮੇਰੀ ਸੇਵਾ ਕਰਦੇ ਹੋ। ਉਸ ਵਕਤ ਕਿਹਾ ਬਈ ਕੋਈ ਹੋਏ ਤੈਨੂੰ ਕੀ। ਇਸ ਤਰ੍ਹਾਂ ਕਹਿ ਕੇ ਚਲੇ ਗਏ। ਫਿਰ ਇਹ ਕਹਿਣ ਲੱਗਾ ਦਿਲ ਚੋਂ ਕਿਵੇਂ ਨਿਕਲ ਜਾਵੇਗਾ, ਮੇਰੇ ਮਨ 'ਚ ਤਾਂ ਤੂੰ ਵਸਿਆ ਹੋਇਆ, ਹੁਣ ਮੈਂ ਛੱਡ ਨਹੀਂ ਸਕਦਾ ਤੈਨੂੰ, ਮੈਨੂੰ ਦਰਸ਼ਨ ਦਿਓ। ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਇਹਨੂੰ ਦਰਸ਼ਨ ਦੇਣ ਵਾਸਤੇ ਆਪ ਸੂਰਮੇ ਬਣ ਕੇ ਬੈਠ ਗਏ ਤੇ ਆਪਦੀਆਂ ਅੱਖਾਂ ਇਹਨੂੰ ਲਾ ਦਿੱਤੀਆਂ। ਆਪਦੀਆਂ ਅੱਖਾਂ ਜਦੋਂ ਇਹਨੂੰ ਲਾਈਆਂ ਤੇ ਉਸ ਵੇਲੇ ਕਹਿਣ ਲੱਗਾ ਮਹਾਰਾਜ ਅੱਖਾਂ ਦਾ ਘਾਟਾ ਸੀ ਤੁਹਾਨੂੰ, ਹੋਰ ਅੱਖਾਂ ਲਾਉਣ ਦੇ, ਤੁਸੀਂ ਸੂਰਮੇ ਬਣ ਕੇ ਬਹਿ ਗਏ ਹੋ। ਕਹਿੰਦੇ ਸੂਰਦਾਸ ਇੱਕ ਜਨਮ ਪ੍ਰਵਾਨ ਕਰ ਲਾ, ਹੋਰ ਤੈਂ ਸਾਬਤ ਸੂਰਤ ਆਪ ਵਿਗਾੜੀ ਹੈ। ਅੱਖਾਂ ਨੂੰ ਤਾਂ ਸਾਂਭ ਕੇ ਨਹੀਂ ਸੀ ਰੱਖਿਆ, ਇਹਨਾਂ ਨੂੰ ਪਰਾਏ ਘਰ ਵੱਲ ਤੋਰਿਆ ਸੀ, ਫਿਰ ਤਾਂ ਇਹਨੂੰ ਡੰਡ ਦਿੱਤਾ ਅੱਖਾਂ ਨੂੰ। ਇਸ ਕਰਕੇ ਤੈਨੂੰ ਪਈ ਇੱਕ ਜਨਮ ਹੋਰ ਧਾਰਨਾ ਪਊਗਾ, ਜੇ ਅੱਖਾਂ ਲੈਣੀਆਂ ਤੈਨੂੰ ਅੱਖਾਂ ਦੇ ਦਿੰਦੇ ਆ। ਸੁਣ ਕੇ ਕਹਿੰਦਾ ਨਾ ਮਹਾਰਾਜ ਜਨਮ ਨਾ ਹੋਰ ਦਿਓ, ਇਸੇ ਜਨਮ 'ਚ ਹੀ ਬਖਸ਼ ਲਓ, ਮੈਂ ਸੂਰਦਾਸ ਹੀ ਚੰਗਾ ਹੈ। ਇਸ ਪ੍ਰਕਾਰ ਸੂਰਦਾਸ ਇਹ ਭਗਤ ਹੋਇਆ। ਫਿਰ ਉਹ ਵੇਸਵਾ ਆਈ, ਇਹਨੂੰ ਹਰ ਰੋਜ਼ ਭੋਜਨ ਦੇ ਜਾ ਕਰਨ ਮਹਾਰਾਜ ਸਾਹਿਬ। ਇਹ ਕਹਿਣ ਲੱਗਾ ਕਿ ਮੈਨੂੰ ਮਹਾਰਾਜ ਭੋਜਨ ਆਪ ਦੇ ਕੇ ਜਾਂਦੇ ਹੈ। ਇਹ ਜਦੋਂ ਭੋਜਨ ਦੱਸਿਆ ਕਹਿੰਦੀ ਮੈਨੂੰ ਵੀ ਦਰਸ਼ਨ ਦਿਖਾ। ਉਸ ਵੇਲੇ ਵੇਸਵਾ ਨੇ ਪੇਸ਼ਾ ਆਪਦਾ ਛੱਡਤਾ ਸੀ, ਮਹਾਰਾਜ ਦੇ ਨਾਮ ਨੂੰ ਦੁਰਮਤ ਪਾਪ ਕਲੇਵਰ ਧੋਤਾ, ਉਹਦਾ ਸਰੀਰ ਸਾਫ਼ ਕਰਦਾ ਸੀ ਨਾਮ ਦੇ ਪ੍ਰਤਾਪ ਕਰਕੇ ਵੇਸਵਾ ਦਾ। ਵੇਸਵਾ ਨੂੰ ਫਿਰ ਇਹਨ ਭੋਜਨ ਜੋ ਰੱਖਾ, ਕਹਿੰਦੇ ਮੈਂ ਤੇਰਾ ਤਾਂ ਨਹੀਂ ਖਾਣਾ, ਜਿਹੜਾ ਤੈਨੂੰ ਦਰਸ਼ਨ ਦਾ ਉਹਦੇ ਤੇ ਖਾਣਾ ਹੈ। ਫਿਰ ਭਗਵਾਨ ਨੇ ਆ ਕੇ ਦਰਸ਼ਨ ਦਿੱਤੇ ਤਾਂ ਵੇਸਵਾ ਨੇ ਉਸ ਵੇਲੇ ਚਰਨੀ ਢਹਿ ਪਈ, ਕਿਹਾ ਮਹਾਰਾਜ ਇਸ ਵਕਾਰੀ ਦੇ ਪਿੱਛੇ ਮੈਨੂੰ ਵੀ ਤੁਸੀਂ ਉਧਾਰਤਾ ਹੈ। ਇਉਂ ਇਹ ਵੇਸਵਾ ਦੀ ਤੇ ਇਸ ਆਪਣੇ ਸਾਧ ਸੰਗਤ ਜੀ ਬਿੱਲ ਮੰਗਲ ਨਾਮੇ ਬ੍ਰਾਹਮਣ ਦੀ ਸਾਖੀ ਹੈ।